ਤਫੈਲ ਖਲਿਸ਼ ਅੰਦੀ ਇੱਕ ਬੜੀ ਖੂਬਸੂਰਤ ਔਰ ਚੌਨਵੀਂ ਪੰਜਾਬੀ ਨਜ਼ਮ ਹੈ ਪੰਧ ਤਫੈਲ ਖਲਿਸ਼ ਕਹਿੰਦੇ ਨੇ ਸੱਜਣੋ ਸਾਡੀਆਂ ਲੰਮੀਆਂ ਉਮਰਾਂ ਸੱਜਣੋ ਸਾਡੀਆਂ ਲੰਮੀਆਂ ਉਮਰਾਂ ਲੰਮਾ ਜੀਵਨ ਬਰਿਆਂ ਦਾ ਇਹ ਜੀਵਨ ਅਸਾਂ ਪਲ-ਪਲ ਕਰਕੇ ਕੱਟਿਆ ਸਾਡੀਆਂ ਲੰਮੀਆਂ ਉਮਰਾਂ ਲੰਮਾ ਜੀਵਨ ਬਰਿਆਂ ਦਾ ਇਹ ਜੀਵਨ ਅਸਾਂ ਪਲ-ਪਲ ਕਰਕੇ ਕਟਿਆ ਡੰਗਰ ਖਾਦੇ ਦਰਿਆ ਪੀਤੇ ਅੰਨ ਮੁਕਾਇਆ ਫਿਰ ਵੀ ਭੁੱਖੇ ਕੁਝ ਨਾ ਪੱਲੇ ਕੁਝ ਨਾ ਖਟਿਆ ਡੰਗਰ ਖਾਦੇ ਦਰਿਆ ਪੀਤੇ ਅੰਨ ਮੁਕਾਇਆ ਫਿਰ ਵੀ ਭੁੱਖੇ ਕੁਝ ਨਾ ਪੱਲੇ ਕੁਝ ਨਾ ਖਟਿਆ ਟਰਦਿਆਂ ਟਰਦਿਆਂ ਸਾਰੀ ਧਰਤੀ ਗਈ ਟਰਦਿਆਂ ਟਰਦਿਆਂ ਸਾਰੀ ਧਰਤੀ ਗਈ ਪੈਰ ਲੰਮੇ ਹੋਏ ਪੈਰ ਲੰਮੇ ਹੋਏ ਫਿਰ ਵੀ ਪੰਧ ਨਾ ਮੁਕਿਆ ਪੈਰ ਲੰਮੇ ਹੋਏ ਫਿਰ ਵੀ ਪੰਧ ਨਾ ਮੁਕਿਆ ਅਸਾਂ ਟੋਇਆਂ ਵਿੱਚ ਬਹਿ ਕੇ ਅਸਮਾਨਾ ਵੱਲ ਤੱਕਿਆ ਅਸਾਂ ਟੋਇਆਂ ਵਿੱਚ ਬਹਿ ਕੇ ਅਸਮਾਨਾ ਵੱਲ ਤੱਕਿਆ ਸਾਡੀਆਂ ਨਜ਼ਰਾਂ ਲੰਮੇ ਪੈਂਡੇ ਕੀਤੇ ਸਾਡੀਆਂ ਨਜ਼ਰਾਂ ਲੰਮੇ ਪੈਂਡੇ ਕੀਤੇ ਸੂਰਜ ਤੋਂ ਵੀ ਪਰਾਂ ਵੇਖਣ ਦਾ ਚਾਰਾ ਕੀਤਾ ਸਾਡੀਆਂ ਨਜ਼ਰਾਂ ਲੰਮੇ ਪੈਂਡੇ ਕੀਤੇ ਸੂਰਜ ਤੋਂ ਵੀ ਪਰਾਂ ਵੇਖਣ ਦਾ ਚਾਰਾ ਕੀਤਾ ਅੱਖੀਆਂ ਅੰਨੀਆਂ ਹੋਈਆਂ ਅੱਖੀਆਂ ਅੰਨੀਆਂ ਹੋਈਆਂ ਕੁਝ ਨਾ ਤੱਕਿਆ ਮਰਨ ਦੀ ਖਾਤਰ ਸੋਚਦੀ ਸੂਲੀ ਚੜ ਗਏ ਮਰਨ ਦੀ ਖਾਤਰ ਸੋਚਦੀ ਸੂਲੀ ਚੜ ਗਏ ਫਿਰ ਨਾ ਮੋਈ ਸਾਡੇ ਜੁੱਸੇ ਪੱਥਰ ਹੋਏ ਸਾਡੇ ਜੁੱਸੇ ਪੱਥਰ ਹੋਏ ਨਾ ਹੱਸੇ ਨਾ ਰੋਏ ਸਾਡੇ ਜੁੱਸੇ ਪੱਥਰ ਹੋਏ ਨਾ ਹੱਸੇ ਨਾ ਰੋਏ ਸਜਨੋ ਸਾਡੀਆਂ ਲੰਮੀਆਂ ਉਮਰਾਂ ਲੰਮਾ ਜੀਵਨ ਵਰਿਆਂ ਦਾ ਇਹ ਜੀਵਨ ਅਸਾਂ ਪਲ-ਪਲ ਕਰਕੇ ਕਟਿਆ ਡੰਗਰ ਖਾਦੇ ਦਰਿਆ ਪੀਤੇ ਅੰਨ ਮੁਕਾਇਆ ਫਿਰ ਵੀ ਭੁੱਖੇ ਕੁਝ ਨਾ ਪੱਲੇ ਕੁਝ ਨਾ ਖਟਿਆ ਟਰਦਿਆਂ ਟਰਦਿਆਂ ਸਾਰੀ ਧਰਤੀ ਗਈ ਪੈਰ ਲੰਮੇ ਹੋਏ ਫਿਰ ਪੰਦਨਾ ਮੁਕਿਆ ਅਸਾਂ ਟੋਇਆਂ ਵਿੱਚ ਬੈ ਕੇ ਅਸਮਾਨਾਂ ਵੱਲ ਤੱਕਿਆ ਸਾਡੀਆਂ ਨਜ਼ਰਾਂ ਲੰਮੇ ਪੈਂਡੇ ਕੀਤੇ ਸੂਰਜ ਤੋਂ ਵੀ ਪਰਾਂ ਵੇਖਣ ਦਾ ਚਾਰਾ ਕੀਤਾ ਅੱਖਾਂ ਅੰਨੀਆਂ ਹੋਈਆਂ ਕੁਝ ਨਾ ਤੱਕਿਆ ਮਰਨ ਦੀ ਖਾਤਰ ਸੋਚ ਦੀ ਸੋਲੀ ਚੜ ਗਏ ਫਿਰ ਨਾ ਮੋਏ ਸਾਡੇ ਜੁੱਸੇ ਪੱਥਰ ਹੋਏ ਨਾ ਹੱਸੇ ਨਾ ਰੋਏ ਨਾ ਹੱਸੇ ਨਾ ਰੋਏ ਤਫੈਲ ਖਲਿਸ਼